हाँ जी भी की हाल चाल ने सारे दिन कुल शो में ढा स्वागत है। मैं होप करना भाई तुम सारे जने वधिया होंगे, मैं हमेशा दी तां वधिया ही हाँ। तो भाई अज एक बार फिर आप हो गए कॉलेज तो लेट, मगर क्यों? तो भाई मौसम हुण हो गया एकदम चेंज, हुण भाई धुप निकलनी थोड़ी थोड़ी स्टार्ट हो गई है, तो टैंपरेचर भी 10-12 चल रहा, इस करके भाई मैं सोचा कि जैकट छड़ दिना अज पाउण। बाकी हुण शाम का मैनू पता नहीं भाई, कोई आइडिया नहीं भाई, जे शाम नू हो गई ठंड ते अपने को जैकेट है नहीं गी, फिर आप नवी ले लांगे भाई, एड्डी कोई गल खत्म। ते भाई आज कॉलेज तो बाद मैनू है गया दो काम, आप वो भी करन जाने हैं। पहला काम तो है भाई मैं सिम का जिहड़ा प्लैन है वो चेंज करवाना है, क्योंकि काफ़ी महंगा प्लैन है भाई जिहड़ा मैं हुण यूज कर रहा। होर भाई दूसरा काम है वो तुहानू मैं जाके दसूंगा कॉलेज। अपने वालों भाई मैं तेज ते तुर के आया कि मैं स्टॉप ते छेती पहुँच वा, इतना चुभने लगा हूं सबको, छुरा तो नहीं हूं। मैं सोच रहा जो 10 मिनट आप पहला इतने पहुंच गए हैं, आप उन्होंने चेर पढ़ लें टेस्ट का, क्योंकि अपना है टेस्ट कॉलेज। चलो भाई पढ़ते फिर गल करते हैं, पढ़ाई भी जरूरी है। A few moments later. भाई जान नू तां मैं ओ सबवे विच भी जा सकदा आ, पर सबवे विच जाण वास्ते भाई मैनू ओह उत्थे तक तुर के जाना पैणा पहला उत्थे स्टेशन आ, क्योंकि ते मैं भाई इन्ना तुरन दा इच्छुक हले है नहीं भाई। पढ़न वाला बच्चा मैनू लगदा मैं ही अज, होर मैनू कोई बस विच नहीं दिख रहा, ते उत्तों ड्राइवर भी काफी वधिया है, बस नू खिच ही आ रहा भाई अज तां। ते भाई फाइनली अद्धे घंटे च आपां अज पहुंच गए कॉलेज, आ रहा अपना कॉलेज दा लोगो। चलो चलदे आ भाई करदे आ टेस्ट, ते टेस्ट तो बाद तुहानू मिलदे आ ते दसदे आ किवें दा होया अपना टेस्ट। ते भाई क्लास च चल रहा टेस्ट, ते आ मुंडा बठेरा जोश नाल पढ़ रहा है, ओए दा चैट कर रहा है बड़े मुतरे। भाई उधर मैडम कह रही है पेंसिल नाल अज पेपर करना है, ते मेरे इधर ही किस्मत आ भाई मैं पेंसिल ही नहीं लैके आया करूँगा, उदा मैं तो हमेशा होंदी है। हाँ जी भाई टेस्ट हो गया हूँ अपना खत्म, तो अपने को काफ़ी टाइम बचे हाले अगली क्लास वास्ते, तो इस करके मैं सोच रहा भाई हूँ आप सिम का काम करा ले जाके, क्योंकि भाई काफ़ी बिल आ रहा यार उदा मेरा, इस करके मैं सोच रहा एक घंटा जोड़ा बचे आप जाके सिम का बिल चेंज कराइए। लेट्स गो। तो भाई तुर तुर के हूँ आप पहुँच गए अपने ऑलमोस्ट टॉप से, इतों आप बस फड़ के जाना भाई फेयर व्यू मॉल, उत्थे भाई फाइडो का सेंटर आ, क्योंकि फाइडो की मेरी सिम है, उतों जाके करते हैं पता कि प्लैन चेंज करते हैं कि नहीं। टाइम भाई दोपहर का आया, बस तो मिल जूगी, पर हम ट्रैफिक थोड़ा मिलना है क्योंकि घर जा रहे सारे अपने ऑफिस तो। सामने भाई फिर आ गई है पोस्ट, जो हले भी कोई भुल रहा भाई मैनू प्यार भरे खत लिखण दे, भेज सकता भाई। क्यों नहीं हो रही पढ़ाई? एग्जाम बगल में आ गया, लाइफ में कुछ करना है अगर ऐसा है। एक बस से भाई वो खड़ी है, पर जब तक आप क्रॉस करके जाना है इतों लंघ जानी है, इतने ड्राइवर भी भाई इदा दे जे तुम उन्होंने आते भी देख लेना तभी मूँह घुमा के लंघ जाते हैं। ठीक है लो भाई सिग्नल हो गया, बस खड़ी आ, अपनी किस्मत वधिया है, चलो भज के चढ़ते भाई बस के विच फिर करते हैं अगे गल। लो भी फाइनली हूँ आप पहुँच गए फेयर व्यू मॉल, सिर्फ 15 मिनट लगे भाई कॉलेज तो आप, तो चलो चलते लभदे अंदर अपना फाइडो का सेंटर। लेट्स गो। लो भी फाइनली आप पहुँच गए फाइडो, चलो चलते अंदर तो कराने आप अपना चेंज प्लान। लेट्स गो। हले भाई थोड़ी जी भीड़ चल रही है इतने, इस करके आप करना पैना वेट थोड़ा जहा, उस तो बाद करांगे आप प्लान चेंज। बाकी भाई इतने डील्स काफ़ी लग रही हैं, जे कि नवा नवा फोन लेना हो भाई विजिट करो फाइडो सेंटर, तो तुम काफ़ी डील्स मिल जूंगी। जे मैं उदा नॉर्मल केस की गल करा आईफोन 15 प्रो मैक्स की, रेट देखो भाई $56 जस्ट केस करके, जो कवर हों भाई वो वाला है आल $80 का आया, तो भाई इतने स्पेशल लिख के लाया हो।
ਆਪਾਂ ਕੀ ਚੋਰੀ ਕਰਨਾ ਬਾਈ ਆਪਣੇ ਤੋਂ ਪਹਿਲਾਂ ਹੀ ਹੈਗਾ ਬਾਈ ਜੇ ਕਿਸੇ ਨੇ ਗਲੈਕਸੀ ਦੀ ਟੈਬ ਲੈਣੀ ਹੈ ਤੁਹਾਨੂੰ ਮੈਂ ਉਹਦਾ ਰੇਟ ਦਿਖਾ ਦਿੰਦਾ 467 ਦਾ ਰੇਟ ਹੈਗਾ ਆ ਜੀਰੋ ਡਾਊਨ 'ਤੇ ਬਾਈ ਮਿਲ ਜੂਗੀ ਮੰਥਲੀ ਤੁਹਾਨੂੰ ਇੰਨੇ ਪੇ ਕਰਨੇ ਪੈਣੇ ਦੇਖਣ ਨੂੰ ਵੀ ਖਰੀ ਲੱਗ ਰਹੀ ਹੈ ਬਾਈ ਬਾਈ ਬਿਲਿੰਗ ਆਪਾਂ ਕਰਵਾ ਲਈਏ ਚੇਂਜ ਹੁਣ ਆਏ ਆਪਾਂ ਬਾਈ ਅਰਬਨ ਪਲੈਨਟ ਥੋੜ੍ਹੀ ਜਿਹੀ ਸ਼ੋਪਿੰਗ ਕਰਨ ਇਹਨੂੰ ਵੀ ਸ਼ੋਪਿੰਗ ਕਰਨੀ ਹੈ ਇਸ ਕਰਕੇ ਮੈਂ ਸੋਚਿਆ ਮੈਂ ਵੀ ਕਰ ਹੀ ਲੈਂਦਾ ਮਾੜੀ ਮੋਟੀ ਜੇ ਕੁਛ ਵਧੀਆ ਲੱਗਾ ਤਾਂ ਲੈਟਸ ਗੋ ਗਾਇਸ ਦੇਖਦੇ ਬਾਈ ਅੱਜ ਕੀ ਕੀ ਡੀਲਸ ਚੱਲ ਰਹੀਆਂ ਇੱਥੇ ਵੀ ਪਹਿਲੀ ਡੀਲ ਤਾਂ ਬਾਈ ਇੱਥੇ ਚੱਲ ਰਹੀ ਆ $320 ਤੇ ਨਾ ਬਾਈ $20 ਦੀ ਪਰੇਟਾ ਕੋਈ ਖਰਾ ਲੱਗ ਨਹੀਂ ਰਿਹਾ ਨਿੱਕਰ ਜੀ ਆ ਨਿੱਕਰਾਂ ਤਾਂ ਬਾਈ ਗਰਮੀ 'ਚ ਪਾਵਾਂਗੇ ਹਾਲੇ ਐਡੀ ਗਰਮੀ ਨਹੀਂ ਆਹ ਰੰਗ ਤਾਂ ਉਦੇ ਬੜਾ ਬੇਕਾਰ ਆ ਚਲੋ ਕੁਛ ਹੋਰ ਦੇ ਦੇ ਬਾਈ ਮੈਨੂੰ ਉਹ ਚੀਜ਼ ਵਧੀਆ ਲੱਗ ਰਹੀ ਆ ਬਟ ਸਾਈਜ਼ ਮੈਨੂੰ ਉਹਦਾ ਕਾਫੀ ਵੱਡਾ ਲੱਗ ਰਿਹਾ ਅਤੇ ਛੋਟਾ ਸਾਈਜ਼ ਮੈਨੂੰ ਦਿਖ ਵੀ ਨਹੀਂ ਰਿਹਾ ਪਰ ਹੈਗੀ ਬਹੁਤ ਵਧੀਆ ਯਾਰ ਕਮੈਂਟ ਕਰਕੇ ਦੱਸਿਓ ਬਾਈ ਕਿਹਨੂੰ ਵੀ ਵਧੀਆ ਲੱਗੀ ਜੇ ਛੋਟਾ ਸਾਈਜ਼ ਮਿਲਦਾ ਤਾਂ ਮੈਂ ਲੈਂਦਾ ਹੈ ਬਾਈ ਇੱਕ ਆਹ ਕੈਪ ਵਧੀਆ ਲੱਗੀ ਆ ਟਰਾਈ ਕਰਕੇ ਵੇਖ ਲੈਂਦੇ ਹਾਂ ਹੋਰ ਉੱਪਰ ਵਾਲੀ ਡੈਪ ਹੋਈ ਲੈਟਸ ਟਰਾਈ ਬਾਈ ਬੜਾ ਗੰਦਾ ਲੱਗ ਰਿਹਾ ਫਿਰ ਇਸ ਕਰਕੇ ਕੈਨੇਡਾ ਵਿੱਚ ਆਓ ਤੇ ਬਾਈ ਇੰਡੀਆ ਤੋਂ ਕੱਪੜੇ ਲੈ ਕੇ ਆਓ ਬਾਈ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਜੀ ਚੀਜ਼ ਦਿਖਾਉਣਾ ਮੈਨੂੰ ਲੱਗਿਆ ਸੀ ਬਾਈ ਇਹ ਕੈਨੇਡਾ ਦਾ ਪੂਰਾ ਸਮਾਨ ਆ ਪਰ ਇੱਥੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ ਮੈਨੂੰ ਕੀ ਲਿਖਿਆ ਹੋਇਆ ਦਿਖਿਆ ਬਾਈ ਮੈਂ ਸਾਈਜ਼ ਚੈੱਕ ਕਰ ਰਿਹਾ ਸੀ ਅਤੇ ਮੇਰੀ ਨਜ਼ਰ ਗਈ ਇੱਥੇ ਮੇਡ ਇਨ ਚਾਈਨਾ ਬਾਈ ਚਾਈਨਾ ਦਾ ਸਮਾਨ ਇੱਥੇ ਵੀ ਆ ਰਿਹਾ ਅਤੇ ਬਾਈ ਆਹ ਦੋ ਪਸੰਦ ਆਈਆਂ ਹੁੱਡੀਆਂ ਇਹ ਲੈ ਰਹੇ ਹਾਂ ਇਸ ਬਾਰੇ ਬਾਕੀ ਪ੍ਰਾਈਜ਼ ਕੀ ਹੈ ਇਹਨਾਂ ਦਾ ਇਹ ਤੁਹਾਨੂੰ ਮੈਂ ਬਾਹਰ ਜਾ ਕੇ ਦੱਸਦਾ ਸ਼ਾਇਦ ਤੁਹਾਨੂੰ ਕਿਉਂਕਿ ਅੰਦਰ ਆਵਾਜ਼ ਨਾ ਸੁਣੇ ਕਾਫੀ ਉੱਚੀ ਗਾਣੇ ਲਾਏ ਹੋਏ ਇਹਨਾਂ ਨੇ ਚਲੋ ਚੱਲਦੇ ਪਏ ਹੁਣ ਸਿੱਧਾ ਕਾਊਂਟਰ 'ਤੇ ਕਰਦੇ ਹਾਂ ਪੇਮੈਂਟ ਲੈਟਸ ਗੋ ਬਾਈ ਹੁੱਡੀਆਂ ਆਪਾਂ ਚੱਕ ਲਈਆਂ ਦੋ ਅਤੇ ਬਾਈ ਫਾਈਡੋ ਵਾਲੇ ਬੰਦੇ ਨੇ ਕਿਹਾ ਸੀਗਾ ਕਿ ਤੁਹਾਡੀ ਸਿਮ 15 ਮਿੰਟ ਵਿੱਚ ਹੋ ਜਾਣੀ ਹੈ ਬੰਦ ਉਸ ਤੋਂ ਬਾਅਦ ਆ ਕੇ ਬਾਈ ਮੇਰੇ ਤੋਂ ਚੇਂਜ ਕਰਵਾ ਲਿਓ ਅਤੇ ਬਾਈ ਹੁਣ ਮੈਂ ਸਿੱਧਾ ਉੱਧਰ ਹੀ ਜਾ ਰਿਹਾ ਸਿਮ ਨੂੰ ਚੇਂਜ ਕਰਵਾਉਣ ਵੈਸੇ ਕਰਾਉਣ ਤਾਂ ਇਹ ਸੀ ਬਾਈ ਪਲੈਨ ਚੀਜ਼ ਪਰ ਆਪਾਂ ਸਿਮ ਹੀ ਚੇਂਜ ਕਰਦੇ ਹਾਂ ਬਾਕੀ ਵੀ ਹੁਣ ਸਾਰੇ ਸਟੋਰਸ 'ਤੇ ਸਪਰਿੰਗ ਡੀਲਸ ਚੱਲ ਪਈਆਂ ਆ ਅਤੇ ਕਾਫੀ ਹੁਣ ਔਫ ਮਿਲਣਾ ਸਟਾਰਟ ਹੋ ਜਾਣਾ ਆ ਇਕੱਲੇ ਇਹੀ ਵਾਲੇ ਸਟੋਰ 'ਤੇ ਨਹੀਂ ਬਾਈ ਸਾਰੇ ਸਟੋਰਸ 'ਤੇ ਇਹ ਔਫਰ ਚੱਲਣੇ ਸਟਾਰਟ ਹੋ ਜਾਣੇ ਆ ਇਸ ਕਰਕੇ ਬਾਈ ਜਿਹਨੇ ਵੀ ਸ਼ੋਪਿੰਗ ਕਰਨੀ ਆ ਖੁੱਲ੍ਹ ਕੇ ਕਰੋ ਹਾਂਜੀ ਬਾਈ ਸਿਮ ਦਾ ਕੰਮ ਆਪਣਾ ਹੁਣ ਹੋ ਗਿਆ ਅਤੇ ਵਾਪਸ ਜਾਣਾ ਪੈਣਾ ਫਿਰ ਬਾਈ ਕਾਲਜ ਕਿਉਂਕਿ ਆਪਣੀ ਇੱਕ ਹੋਰ ਕਲਾਸ ਪੈਂਡਿੰਗ ਆ ਅਜੇ ਅਤੇ ਆਪਣਾ ਉਹਦਾ ਵੀ ਟੈਸਟ ਆ ਇੱਥੋਂ ਸਿਰਫ 15 ਮਿੰਟ ਹੀ ਲੱਗਣੇ ਬਾਈ ਜਾਣ ਨੂੰ ਕੋਈ ਐਡੀ ਵੱਡੀ ਗੱਲ ਨਹੀਂ ਬੱਸ ਫੜਦੇ ਅਤੇ ਚੱਲਦੇ ਕਾਲਜ ਅਤੇ ਮਿਲਦੇ ਤੁਹਾਨੂੰ ਸਿੱਧਾ ਕਾਲਜ ਬਾਈ ਅੱਧਾ ਘੰਟਾ ਹੋ ਗਿਆ ਇੱਥੇ ਖੜ੍ਹੇ ਨੂੰ ਅਤੇ ਬੱਸ ਨਹੀਂ ਆਈ ਅਤੇ ਆਪਾਂ ਕਲਾਸ ਵਾਸਤੇ ਹੁਣ ਹੋ ਗਏ ਹਾਂ ਲੇਟ ਉਹ ਮੈਨੂੰ ਲੱਗ ਰਹੀ ਹੈ ਬੱਸ ਆਪਣੀ ਆ ਰਹੀ ਆ ਬਾਕੀ ਪਤਾ ਨਹੀਂ ਕਿਸਮਤ ਦਾ ਲੈਟਸ ਸੀ ਚ 25 ਨੰਬਰ ਹੈ ਕਿ ਨਹੀਂ 25 ਹੈ ਬਾਈ ਚਲੋ ਚੱਲਦੇ ਬਾਈ ਹੁਣ ਕਾਲਜ ਨੂੰ ਲੈਟਸ ਗੋ ਬਾਈ ਹੁਣ ਆਪਾਂ ਪਹੁੰਚ ਗਏ ਕਾਲਜ ਅਤੇ ਖਾਂਦੇ ਹਾਂ ਰੋਟੀ ਚੱਲਦੇ ਬਾਈ ਕਲਾਸ ਵਿੱਚ ਲੈਟਸ ਗੋ ਲੋ ਵੀ ਬਾਈ ਇੱਕ ਵਾਰੀ ਫਿਰ ਐਂਟਰੀ ਕਰਦੇ ਹੋਏ ਆਪਾਂ ਕਲਾਸ ਦੇ ਵਿੱਚ ਅਤੇ ਜਗ੍ਹਾ ਤਾਂ ਬਾਈ ਆਲਮੋਸਟ ਭਰੀ ਪਈ ਆ ਬਹਿਣਾ ਕਿੱਥੇ ਆ ਦੇਖਦੇ ਹਾਂ ਕਿੱਥੇ ਬਹਿਣਾ ਇੱਥੇ ਬਹਿ ਜਾਂਦੇ ਬਾਈ ਫਾਈਨਲੀ ਹੁਣ ਆਪਾਂ ਹੋ ਗਏ ਹਾਂ ਵਿਹਲੇ ਕਲਾਸਾਂ ਆਪਣੀਆਂ ਹੋ ਗਈਆਂ ਖਤਮ ਪੂਰੀਆਂ ਦੋਵੇਂ ਟੈਸਟ ਆਪਣੇ ਵਧੀਆ ਹੋ ਗਏ ਆ ਬਾਕੀਆਂ ਦੇ ਆਪਾਂ ਨੂੰ ਪਤਾ ਨਹੀਂ ਕਿਵੇਂ ਦੇ ਆਪਾਂ ਪੁੱਛਿਆ ਨਹੀਂ ਅਤੇ ਬਾਈ ਹੁਣ ਆਪਾਂ ਨੂੰ ਇੱਕ ਹੋਰ ਕੰਮ ਆ ਕੀ ਕੰਮ ਆ ਤੁਹਾਨੂੰ ਥੋੜ੍ਹਾ ਅੱਗੇ ਜਾ ਕੇ ਦੱਸਦਾ ਬਾਈ ਆ ਹੈਲੀਕਾਪਟਰ ਕਾਫੀ ਚਿਰ ਦਾ ਇੱਥੇ ਗੇੜੇ ਲਾ ਰਿਹਾ ਆ ਵਾਰ ਵਾਰ ਘੁੰਮ ਕੇ ਮੇਰੇ 'ਤੇ ਨਜ਼ਰ ਰੱਖ ਰਿਹਾ ਹੈ ਅਤੇ ਪੱਕਾ ਕਿਸੇ ਏਜੰਸੀ ਦਾ ਕੰਮ ਆ ਬਾਈ ਬਈ ਗੱਲ ਕਰਦੇ ਹੁਣ ਆਪਾਂ ਆਪਣੇ ਦੂਸਰੇ ਕੰਮ ਦੀ ਆਪਾਂ ਦੂਸਰਾ ਕੰਮ ਕੀ ਸੀਗਾ ਅੱਜ ਦੂਜਾ ਕੰਮ ਬਾਈ ਇਹ ਆ ਕਿ ਮੇਰੇ ਕੋਲ ਹੈਗਾ $100 ਦਾ ਸ਼ੋਪਰਸ ਦਾ ਗਿਫਟ ਕਾਰਡ
ਤੇ ਹੁਣ ਆਪਾਂ ਦੇਖਦੇ ਉਹਦਾ ਕੀ ਪਰਚੇਜ਼ ਕਰਨਾ ਹੈ। ਚੱਲਦੇ ਬਾਈ ਇੱਥੋਂ ਸਿੱਧਾ ਸ਼ੋਪਰਸ ਤੋਂ, ਪਹਿਲਾਂ ਤਾਂ ਜਾ ਕੇ ਪਤਾ ਕਰਦੇ ਉਹ ਵੈਲਿਡ ਹੈਗਾ ਹੈ ਕਿ ਨਹੀਂ ਹੈਗਾ, ਉੱਥੇ ਜਾ ਕੇ ਪਤਾ ਕਰਦੇ ਹਾਂ। ਜਿੱਦਾਂ ਕਿ ਬਾਈ ਮੈਨੂੰ ਪਹਿਲਾਂ ਹੀ ਪਤਾ ਹੈਗਾ ਸ਼ਾਮ ਦਾ ਟਾਈਮ ਆ, ਇਸ ਕਰਕੇ ਟ੍ਰੈਫਿਕ ਭਰਿਆ ਹੀ ਮਿਲਣਾ, ਹੁਣ ਬੱਸ ਨੂੰ ਵੀ ਬਾਈ ਟਾਈਮ ਲੱਗਣਾ ਹੈ। ਚਲੋ ਕੋਈ ਨਹੀਂ, ਆਪਾਂ ਸਿੱਧਾ ਹਾਲੇ ਘਰੇ ਨਹੀਂ ਜਾ ਰਹੇ, ਆਪਾਂ ਜਾ ਰਹੇ ਸਿੱਧਾ ਸ਼ੋਪਰਸ। ਅਤੇ ਬਾਈ ਸ਼ੋਪਰਸ ਵਿੱਚ ਜਾ ਕੇ ਦੇਖ ਰਹੇ ਆਪਣਾ ਕਾਰਡ ਚੱਲਦਾ ਹੈ ਕਿ ਨਹੀਂ। ਅਤੇ ਬਾਈ ਇੱਕ ਗੱਲ ਹੋਰ ਨੋਟਿਸ ਕਰੋ, ਜਦੋਂ ਥੋੜ੍ਹੀ ਜਿਹੀ ਧੁੱਪ ਨਿਕਲਦੀ ਹੈ ਇੱਥੇ ਕੈਨੇਡਾ ਵਿੱਚ, ਬਾਈ ਵਿਊ ਕਾਫੀ ਵਧੀਆ ਹੋ ਜਾਂਦਾ ਹੈ। ਇੱਥੇ ਤਾਂ ਚਲੋ ਤੁਹਾਨੂੰ ਨਹੀਂ ਦਿਖ ਰਿਹਾ ਹੁਣ ਇੰਨਾ ਵਧੀਆ, ਪਰ ਮੈਂ ਕਿਤੇ ਹੋਰ ਜ਼ਰੂਰ ਦਿਖਾਉਂਦਾ ਤੁਹਾਨੂੰ। ਬਾਈ ਫਾਈਨਲੀ ਆਪਾਂ ਨੂੰ ਬੱਸ ਨੇ ਇੱਥੇ ਲਾ ਤਾ ਆ, ਅਤੇ ਸਾਹਮਣੇ ਰਿਹਾ ਸ਼ੋਪਰਸ। ਚਲੋ ਚੱਲਦੇ ਬਾਈ ਅੰਦਰ ਅਤੇ ਪਤਾ ਕਰਦੇ ਆਪਣਾ ਕਾਰਡ ਯੂਜ਼ ਕਰ ਸਕਦੇ ਹਾਂ ਕਿ ਨਹੀਂ। ਲੈਟਸ ਗੋ। ਅਤੇ ਆ ਦੋਨੋਂ ਮੇਰੇ ਨਾਲ ਨਹੀਂ ਗਏ ਅੱਗੇ ਜਿਹੜੇ ਤੁਰੇ। ਓਕੇ ਬਾਈ ਫਾਈਨਲੀ ਆਪਾਂ ਹੁਣ ਅੰਦਰ ਆ ਗਏ ਹਾਂ, ਅਤੇ ਚੱਲਦੇ ਹਾਂ ਕਾਊਂਟਰ 'ਤੇ ਅਤੇ ਪਤਾ ਕਰਦੇ ਹਾਂ ਆਪਣਾ ਕਾਰਡ ਕੰਮ ਕਰਦਾ ਹੈ ਕਿ ਨਹੀਂ। ਸਭ ਤੋਂ ਪਹਿਲਾਂ ਤਾਂ ਕਾਊਂਟਰ ਲੱਭਦੇ ਹਾਂ, ਉੱਧਰ ਆ ਕਾਊਂਟਰ। ਕਾਊਂਟਰ 'ਤੇ ਲੱਗੀ ਹੋਈ ਕਾਫੀ ਲੰਬੀ ਲਾਈਨ, ਚਲੋ ਥੋੜ੍ਹਾ ਵੇਟ ਕਰਦੇ ਹਾਂ ਅਤੇ ਪੁੱਛਦੇ ਜਾ ਕੇ ਉਹਨਾਂ ਨੂੰ। ਹਾਂਜੀ ਬਾਈ ਲਾਈਨ ਵਿੱਚ ਲੱਗ ਗਏ ਹਾਂ, ਦੋ ਬੰਦੇ ਹੋਰ ਅੱਗੇ, ਅਤੇ ਸਭ ਪੁੱਛ ਕੇ ਆਪਣੇ ਆਹ ਕਾਰਡ ਆਪਣਾ। ਹਾਂਜੀ ਬਾਈ ਪਤਾ ਆਪਾਂ ਕਰ ਲਿਆ ਕਾਰਡ ਵੈਲਿਡ ਆ, ਅਤੇ ਹੁਣ ਆਪਾਂ ਥੋੜ੍ਹੀ ਜਿਹੀ ਕਰਦੇ ਸ਼ੋਪਿੰਗ। ਮੈਨੂੰ ਚਾਹੀਦਾ ਹੇਅਰ ਆਇਲ। ਅਤੇ ਬਾਈ ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸ਼ੈਂਪੂ ਪਏ ਆ, ਆਹ ਤਾਂ ਚਲੋ ਸ਼ੈਂਪੂ ਨਹੀਂ ਹੈਗਾ, ਆਹ ਵੀ ਬੋਡੀ ਵਾਸ਼ ਹੈ, ਇਹ ਵੀ ਸ਼ੈਂਪੂ ਨਹੀਂ ਹੈਗਾ। ਆਈ ਥਿੰਕ ਨਹੀਂ ਬਾਈ ਇਹ ਵੀ ਨਹੀਂ ਹੈਗਾ। ਇੱਕ ਆਹ ਨੀਚੇ ਮਿਲਿਆ ਬਾਈ ਮੈਨੂੰ 5-in-1 $10 ਦਾ ਹੈ, 5-in-1 ਆ ਬਾਈ ਇਹ, ਸ਼ੈਂਪੂ ਵੀ ਹੈ, ਕੰਡੀਸ਼ਨਰ ਵੀ ਹੈ, ਬੋਡੀ ਵੀ ਹੈ, ਫੇਸ ਵੀ ਹੈ। ਆਈ ਥਿੰਕ ਇਹ ਮੈਨੂੰ ਸਹੀ ਲੱਗ ਰਿਹਾ, ਬਾਕੀ ਡਬ ਦਾ ਚੈੱਕ ਕਰਦੇ ਬਾਈ। ਇੱਕ ਆ ਡਬ ਦਾ ਵੀ ਇੱਥੇ ਹੈਗਾ ਆ, ਬੋਡੀ ਫੇਸ ਹੇਅਰ, ਕਿਹੜਾ ਲੈਣਾ ਚਾਹੀਦਾ ਬਾਈ, ਇਹਦਾ ਕਿ ਡਬ ਦਾ? ਆਈ ਥਿੰਕ ਡਬ ਦਾ ਹੀ ਲੈਣਾ ਚਾਹੀਦਾ, ਕਿਉਂਕਿ ਮੈਂ ਪਹਿਲਾਂ ਵੀ ਡਬ ਦਾ ਹੀ ਯੂਜ਼ ਕਰਦਾ ਹੁੰਦਾ ਇੰਡੀਆ। ਚੈੱਕ ਕਰ ਲੈਂਦੇ ਬਾਈ ਕੀ ਇਹਦੇ ਵਿੱਚ ਬੋਡੀ ਫੇਸ ਹੇਅਰ ਵਾਸ਼। ਨਹੀਂ ਤਾਂ ਬਾਈ ਜਿਹੜਾ ਡੱਬ ਵਾਲਾ ਹੈਗਾ ਆ ਉਹ ਹੈਗਾ 400 ml, ਅਤੇ ਜਿਹੜਾ ਆਹ ਮੈਂ ਵੇਖਿਆ ਆਲਮੋਸਟ 600 ਆ, ਆਲਮੋਸਟ 600 ਆ। ਅਤੇ ਇਸ ਕਰਕੇ ਬਾਈ ਮੈਨੂੰ ਹੋ ਰਹੀ ਹੁਣ ਕਨਫਿਊਜ਼ਨ ਕਿਹੜਾ ਲਿਆ ਜਾਵੇ, ਇਹ ਵਾਲਾ ਕਿ ਉਹ ਵਾਲਾ। ਡੱਬ ਲੈਂਦੇ ਬਾਈ, ਛੱਡੋ, ਡੱਬ ਇਜ਼ ਬੈਸਟ। ਅਤੇ ਬਾਈ ਹੁਣ ਆਪਾਂ ਚੱਕਦੇ ਹਾਂ ਇੱਕ ਡੀਓ, ਅਤੇ ਕਾਫੀ ਡੀਓ ਪਏ ਆ, ਤੁਹਾਨੂੰ ਪ੍ਰਾਈਜ਼ ਦਿਖਾ ਦਿੰਦਾ। ਆਲਮੋਸਟ ਸਾਰਿਆਂ ਦੇ $10 ਹੀ ਆ, ਐਕਸ ਦਾ ਵੀ ਪਿਆ, ਡੱਬ ਦਾ ਵੀ ਪਿਆ। ਅਤੇ ਦੇਖਦੇ ਬਾਈ ਕਿਹੜਾ ਲੈਂਦੇ ਹਾਂ, ਜੇ ਸ਼ੈਂਪੂ ਹੁਣ ਇਹਦਾ ਲਿਆ ਤਾਂ ਮੈਂ ਸੋਚ ਰਿਹਾ ਕਿ ਡੀਓ ਵੀ ਆਪਾਂ ਡੱਬ ਦਾ ਹੀ ਲੈ ਲਈਏ, ਪਰ ਪਹਿਲਾਂ ਸਪਰੇ ਕਰਕੇ ਵੇਖ ਲੈਂਦੇ ਕਿਹੜਾ ਬੈਸਟ ਹੈ। ਵੇਟ, ਪਹਿਲਾਂ ਟੈਸਟ ਕਰਕੇ ਵੇਖਦੇ ਹਾਂ ਪਰਫਿਊਮ ਦੀ ਕਿਵੇਂ ਦੀ ਆ ਰਹੀ ਹੈ। ਸਟਰੋਂਗ ਆ ਹੀ ਨਹੀਂ, ਲੈਟਸ ਟ੍ਰਾਈ ਦਿਸ ਵਨ। ਇਹ ਠੀਕ ਲੱਗ ਰਿਹਾ, ਅਤੇ ਬਾਈ ਫਾਈਨਲੀ ਆਹ ਵਾਲਾ ਮੈਂ ਡੀਓ ਲੈਣ ਲੱਗਾ, ਕਿਉਂਕਿ ਬਾਕੀ ਥੋੜ੍ਹੇ ਜ਼ਿਆਦਾ ਸਟਰੋਂਗ ਲੱਗ ਰਹੇ ਆ, ਇਹ ਥੋੜ੍ਹਾ ਲਾਈਟ ਜਿਹਾ ਲੱਗ ਰਿਹਾ, ਇਸ ਕਰਕੇ ਇਹ ਫਾਈਨਲ। ਸ਼ੈਂਪੂ ਆਪਾਂ ਪਹਿਲਾਂ ਹੀ ਫਾਈਨਲ ਕਰ ਰਹੇ ਸੀ, ਹੁਣ ਰਹਿ ਗਿਆ ਸਿਰਫ ਹੇਅਰ ਆਇਲ, ਦੇਖਦੇ ਹੇਅਰ ਆਇਲ ਕਿੱਥੇ ਪਿਆ। ਲੈਟਸ ਗੋ। ਆਈ ਥਿੰਕ ਹੇਅਰ ਆਇਲ ਦਾ ਸੈਕਸ਼ਨ ਇਹ ਹੈ, ਬਟ ਇਹ ਕੁੜੀਆਂ ਵਾਲਾ ਲੱਗ ਰਿਹਾ ਬਾਈ ਮੈਨੂੰ, ਓਲੀਵ ਆਇਲ ਵੀ ਆਇਆ ਉੱਤੇ ਬਾਈ, ਪਰ ਆਪਾਂ ਲੱਭ ਰਹੇ ਹਾਂ ਬਦਾਮ ਵਾਲਾ ਤੇਲ। Many months later. ਹਾਂਜੀ ਵੀ ਹੁਣ ਆ ਗਿਆ ਆਪਾਂ ਆਪਣੇ ਘਰ ਵਾਲੇ ਰੋਡ 'ਤੇ, ਅਤੇ ਗੱਲ ਕਰਦੇ ਹਾਂ ਬਾਈ ਆਪਾਂ ਕੀ ਪਰਚੇਜ਼ ਕੀਤਾ ਸ਼ੋਪਰ ਦੇ ਗਿਫਟ ਕਾਰਡ ਦੇ ਨਾਲ। ਪਹਿਲਾਂ ਤਾਂ ਬਾਈ ਆਪਾਂ ਲਿਆ ਇੱਕ ਹੇਅਰ ਆਇਲ, ਅਤੇ ਫਿਰ ਸ਼ੈਂਪੂ ਲਿਆ, ਅਤੇ ਇੱਕ ਲਿਆ ਆਪਾਂ ਡੀਓ। ਕਿੰਨਾ ਬਿੱਲ ਬਣਿਆ ਬਾਈ, ਸਿਰਫ ਇਹ 3 items ਦਾ, ਇਹ 3 item ਦਾ ਬਿੱਲ ਬਣਿਆ ਸੀ ਬਾਈ ਆਲਮੋਸਟ $40, ਅਤੇ ਆਪਣੇ ਕੋਲ ਸੀਗਾ ਬਾਈ ਗਿਫਟ ਕਾਰਡ, ਅਤੇ ਆਪਾਂ ਉਹ ਸਵਾਈਪ ਕਰਕੇ ਪੇ ਕਰਤੇ। ਅਤੇ ਹੁਣ ਗੱਲ ਕਰਦੇ ਬਾਈ ਗਿਫਟ ਕਾਰਡ ਕਿੱਥੋਂ ਮਿਲਿਆ ਆਪਾਂ ਨੂੰ ਇਹ ਸ਼ੋਪਰ ਦਾ। ਬਾਈ ਇਹ ਗਿਫਟ ਕਾਰਡ ਸੀਗਾ ਕੋਚ ਦਾ, ਕੋਚ ਨੂੰ ਮਿਲਿਆ ਸੀ ਬਾਈ ਜਿੱਥੋਂ ਕੰਮ ਕਰਦਾ, ਮੈਕਡੀ ਵਿੱਚ ਇਹ ਕੰਮ ਕਰਦਾ ਆ। ਅਤੇ ਬਾਈ ਹੁਣ ਗੱਲ ਕਰਦੇ ਆਪਣੇ ਜਿਹੜੀ ਆਪਾਂ ਮੇਨ ਚੀਜ਼ ਅੱਜ ਕਰਵਾਉਣ ਗਏ ਸੀਗੇ, ਸਿਮ ਦਾ। ਬਾਈ ਸਿਮ ਦਾ ਮੇਰਾ ਕਾਫੀ ਬਿੱਲ ਆ ਰਿਹਾ ਸੀ, ਇਸ ਕਰਕੇ ਮੈਂ ਸੋਚਿਆ ਸੀਗਾ ਕਿ ਸਿਮ ਦਾ ਆਪਾਂ ਪਲੈਨ ਚੇਂਜ ਕਰਵਾ ਲੈਣਾ, ਪਰ ਉੱਥੇ ਜਾ ਕੇ ਪਤਾ ਲੱਗਾ ਬਾਈ ਕਿ ਹੋਰ ਪਲੈਨ ਮਿਲ ਹੀ ਨਹੀਂ ਰਿਹਾ ਸੀਗਾ, ਉਹੀ ਜਿਹੜਾ ਪਲੈਨ ਸੀਗਾ ਉਹੀ ਉਹਨਾਂ ਦੇ ਕੋਲ ਸੀਗਾ,
इस करके भाई आपां सेमी चेंज करवाती ते हुण अपना बिल थोड़ा जिहा घट आया करना, ऑलमोस्ट $20 घट आया करना। ये काफ़ी वधिया है भाई। भाई मैनू कमेंट करके जरूर दसो जे यही तुसीं तीन चीज़ां शैंपू सिर नूं लाउण नूं तेल ते डीओ इंडिया विचों लैंदे ते किन्ना पैसे आउणे सीगे। इत्थे लगे भी अपने $40, मैं नीचे कन्वर्ट करके दस दूंगा $40 किन्ने बने इंडिया के हिसाब न, सिर्फ तीन आइटमों वास्ते। काफ़ी महंगा है मेरे हिसाब न। बाकी भाई आ सी अपनी अज की वीडियो, वीडियो वधिया लगी हुई तो भाई लाइक कर दो, चैनल नू कर लो सबसक्राइब, तो भाई बहुत ही जल्दी मिलेंगे आप एक नवी वीडियो के नाल। चंगा।